रेडियो में बैठा है। ठीक है मैडम जी, नेक्स्ट। दिवस भी है और बच्चों ने बहुत ज़्यादा तोहफा दिता गया पंजाब सरकार वालों, उस बार थोड़ी जानकारी दी किस तरह लग रहा है। हाँ जी, सत श्री अकाल जी, नमस्कार। अज जिस तरह मान साहब ने साडे मानयोग मुख्यमंत्री भगवंत सिंह मान जी ने क्या सीगा कि बच्चों नू अच्छी शिक्षा, अच्छी सेहत और रोज़गार देवांगे, सो उस दे तहत असी एक जो सिक्ख्या क्रांति साड़ी सरकार आम आदमी पार्टी की सरकार ने स्टार्ट की है स्कूल ऑफ फैमिनेंस, उस दे विच साड़े बहुत ही दूर दराडे तो जिहड़े पिंडां तो बच्चे पढ़न आते हैं स्कूलों के, सो उन्हां दे लई बड़ी तकलीफ हुंदी सी, बच्चों साइकिल ते आंदे सी जां फिर बसेस की वेट करनी पैंदी सी, सो उन्हां दे लई बस सर्विस अज साडे मोगा विखे स्टार्ट की गई है स्कूल ऑफ फैमिनेंस लंडे के तो, और ये तकरीबन 5 बसा जड़ियाँ है वो साढ़े स्टार्ट कर लगे हैं। असी एक गर्ल्स स्कूल हैगा, एक स्कूल ऑफ एमिनेंस लंडे के, और 3 बसा होर जड़ियाँ जल्द साढ़े मोगा विखे हल्के दे विच स्टार्ट कीतियां जाणगियां, जड़ियाँ आले दुआले दे अज जड़ी लंडे के बस स्टार्ट कीती उत्थे 8 पिंडां तो जड़ियाँ साडियां बच्चियां पढ़न आंदियां ने स्कूल च इत्थे, सो उन्हां बच्चियां दे लई और बहुत जड़ी उन्हां दे लई ये एक लाभ दायक होएगा। और मेरे वालों साडे मानयोग मुख्यमंत्री सरदार भगवंत सिंह मान और साडे सिक्ख्या मंत्री सरदार हरजोत सिंह बैंस जी का बहुत बहुत धन्यवाद, और मेरे नाल इत्थे स्कूल दे प्रिंसीपल मैडम, साडे डीओ मैडम और साडे सारे सिक्ख्या विभाग तो साडे अफसर साहबान इत्थे मौजूद ने, और साडे MC साडे मेयर साहब इत्थे मौजूद ने, सो मेरे वालों सारिआं दा बहुत बहुत धन्यवाद सहयोग देने दे लई। बच्चियां दी इस सेफ्टी नूं देखदे कोई प्रबंध कीते गए? हाँ जी बिल्कुल, एक सर ड्राइवर हैगे आ, एक कंडक्टर हैगे आ, ते एक जिहड़े मैडम इन्हां दे नाल बच्चियां दे नाल जाया करदे। जे गल करीए जिवें कई बच्चियां जिहड़ियां भेजदे नहीं वी स्कूल पिंडां जां स्कूल विच शहर विच नहीं भेजदे गए, इस तरह नाल लगदा वी उहनां समें बच्चियां नूं काफ़ी। बिल्कुल जी, इसे लई बस सर्विसिज स्टार्ट कीतियां ने गौरमेंट स्कूल्स दे विच, क्योंकि असीं देखिआ कि बच्चे कई इदां दीआं फैमिलीज़ हैगीआं जिहड़ियां अफोर्ड नहीं कर पाउंदे अपने बच्चों नूं, डेली उन्होंने ट्रांसपोर्टेशन का खर्चा नहीं दे पाउंदियां, सो बच्चों नूं साडी जिम्मेवारी बनती है कि कोई भी बच्चा घरे ना बैठे जां बिना सिक्ख्या तो ना रहे, इस करके असी बस सर्विस स्टार्ट की है ताकि पिंडां विच जाके और शहर दी वार्ड्स दे विचों जाके बच्चे जिहड़े हैगे आ ओह लैके आ सकन, और पेरेंट्स नूं भी कोई तकलीफ ना होवे और बच्चों नूं भी कोई तकलीफ का सामना ना करना पवे। बच्चों नूं लाभ मिलेगा ये नाल जी, 8 पिंडां दे जिहड़े इस बस दे विच 8 पिंडां दीआं साडीआं बच्चियां हैगीआं जिहड़ियां डेली ट्रैवल करनगीआं, और 5 बसां जिहड़ियां असीं जल्द स्टार्ट करन वाले आ, सो उहदे नाल काफ़ी ज़्यादा बच्चों जोड़ा है उसका लाभ मिलेगा। मोगा जिले के बसा स्टार्ट की? मोगा के जिले के मोगा हल्के 5 बसा स्टार्ट कर जा रहे जी, सो इस तरह मोगे जिले के भी तकरीबन आई थिंक 20 बसिस जड़ियाँ है स्टार्ट करा। मेरा नाम कोमल शर्मा है। कोमल शर्मा, स्कूल पढ़ते हो किनवी पढ़ते हो? मैं गवर्नमेंट गर्ल सीनियर सेकेंडरी स्कूल पढ़ती हूँ, तो मैं प्लस 2 क्लास पढ़ती हूँ। कि पिंड तो आने लंडे के तो अज तुहाडे स्कूल नूं बसां प्रोवाइड कराई गई पंजाब सरकार वालों, किवें वेखदे हो किहो जिहा उपराला लगा तुहानूं? मैनूं ये उपराला बहुत वधिया लग्या, तो इस नाल टाइम की भी बहुत बचत होंदी है, तो पैसे की भी बहुत बचत होंदी। ते पहला तुसी मान लो प्राइवेट ते जांदे हो? जी नहीं, पहला मीनस ऑटो ते जांदे सी। ऑटो ते पहला ज़्यादा फेयर का पैसा देना पैंदा सी? हाँ जी, पहले असी बाहुबल जांदे सी, जिहदा किराया लगभग 20-40 रुपए हो जाता सीगा डेली का। हाँ जी, ते बस का किराया बहुत घट है, महीने का 240 रुपए, जिहदे नाल पैसे की काफ़ी बचत होंदी। हुण किस तरह देखदे हो आ सहूलत जिहड़ी मिली है तुहानूं? मैनू बहुत वधिया फील हो रहा, तो मैं बहुत सेफ फील कर रही हूँ बस से जाकर, तो इसकी टाइमिंग भी मैंने बहुत वधिया लगी। मंथली तुहाडा किराया पहले कितना पैंदा? पहला 500-600 पै जांदा सी, हुण 240 रुपए। तुसीं कहिंदे ये ठीक लगता तुहानूं? बहुत वधिया, मैनू बहुत वधिया ते सेफ फील हुंदा। की नाम है बच्चे दा? मेरा नाम हरमन। हरमन जी किहड़े पिंड तों आउंदे? असीं जलालाबाद तों। ਕਿੰਨੀ ਚ ਪੜ੍ਹਦੇ ਸੀ? ਪਲੱਸ 2 ਚ। ਤੇ ਪਹਿਲਾਂ ਕਿਵੇਂ ਆਉਂਦੇ ਸੀ ਸਕੂਲ? ਪਹਿਲਾਂ ਅਸੀਂ ਬੱਸ ਤੇ ਆਉਂਦੇ ਸੀਗੇ, ਪ੍ਰਾਈਵੇਟ ਬੱਸਾਂ ਤੇ, ਉੱਥੇ ਅਸੀਂ ਜ਼ਿਆਦਾ ਭੀੜ ਹੁੰਦੀ ਸੀਗੀ,
ਅਤੇ ਅਸੀਂ ਖੜ੍ਹ ਕੇ ਆਉਂਦੇ ਹੁੰਦੇ ਸੀਗੇ ਸਕੂਲ ਟਾਈਮ ਸਿਰ ਨਹੀਂ ਪਹੁੰਚ ਪਾਉਂਦੇ ਸੀਗੇ ਅਤੇ ਉਦੋਂ ਪ੍ਰੇਅਰ ਹੋ ਜਾਂਦੀ ਹੁੰਦੀ ਸੀਗੀ ਅਤੇ ਫਿਰ ਜਦੋਂ ਪ੍ਰੇਅਰ ਹੋ ਜਾਂਦੀ ਸੀ ਅਤੇ ਮੈਡਮ ਵੀ ਬੋਲਦੇ ਹੁੰਦੇ ਸੀਗੇ ਅਤੇ ਮੈਡਮ ਕਹਿੰਦੇ ਟਾਈਮ 'ਤੇ ਆਇਆ ਕਰੋ ਟਾਈਮ 'ਤੇ ਉੱਠਿਆ ਕਰੋ ਹੈ ਨਾ ਅਤੇ ਬੱਸ ਲੇਟ ਹੁੰਦੀ ਸੀਗੀ ਬੱਸ 'ਚ ਭੀੜ ਵੀ ਬਹੁਤ ਹੁੰਦੀ ਸੀਗੀ ਤਾਂ ਕਰਕੇ ਫਿਰ ਲੇਟ ਹੋ ਜਾਂਦੇ ਸੀਗੇ ਹੁਣ ਪੰਜਾਬ ਸਰਕਾਰ ਨੇ ਬੱਸਾਂ ਦਾ ਇੱਕ ਤੁਹਾਨੂੰ ਸੌਗਾਤ ਦਿੱਤੀ ਹੈ ਅਤੇ ਬੱਸਾਂ ਤੁਹਾਡੇ ਘਰ ਤੋਂ ਸਕੂਲ ਤੱਕ ਛੱਡਣਗੀਆਂ ਹੁਣ ਕਿਹੋ ਜਿਹਾ ਲੱਗਿਆ ਤੁਹਾਨੂੰ ਪੰਜਾਬ ਸਰਕਾਰ ਦਾ ਇਹ ਹਾਂਜੀ ਸਾਨੂੰ ਬਹੁਤ ਵਧੀਆ ਲੱਗਿਆ ਪੰਜਾਬ ਸਰਕਾਰ ਦਾ ਉਪਰਾਲਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿਉਂਕਿ ਅਸੀਂ ਹੁਣ ਟਾਈਮ ਸਿਰ ਸਕੂਲ ਪਹੁੰਚਦੇ ਹਾਂ ਟਾਈਮ ਸਿਰ ਹੀ ਟਾਈਮ ਦੀ ਵੀ ਬੱਚਤ ਹੁੰਦੀ ਹੈ ਅਤੇ ਪੈਸੇ ਵੀ ਦੀ ਵੀ ਬੱਚਤ ਹੁੰਦੀ ਹੈ ਅਤੇ ਆਉਣ ਜਾਣਾ ਵੀ ਸਾਨੂੰ ਸੇਫ ਮਹਿਸੂਸ ਹੁੰਦਾ ਹੈ ਅਤੇ ਸਮੇਂ ਸਿਰ ਤੁਹਾਨੂੰ ਘਰ ਪਹੁੰਚਾਉਂਦਾ ਹੈ ਅਤੇ ਅਸੀਂ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿੰਨੀ ਫੀਸ ਰੱਖੀ ਗਈ ਹੈ ਅਤੇ ਪਹਿਲਾਂ ਕਿੰਨੀ ਫੀਸ ਦਿੰਦੇ ਪਹਿਲਾਂ ਸਾਡੀ ਫੀਸ ਹੁੰਦੀ ਸੀਗੀ ਮਹੀਨੇ ਦੇ ਪ੍ਰਾਈਵੇਟ ਬੱਸਾਂ 'ਤੇ 600 ਰੁਪਈਆ ਹੁੰਦੀ ਸੀ ਅਤੇ ਹੁਣ ਸਾਡੇ 240 ਰੁਪਈਏ ਹੁੰਦੀ ਹੈ ਫੀਸ ਮਹੀਨੇ ਦੀ ਜੀ ਕਿਰਨਦੀਪ ਕੌਰ ਸਕੂਲ ਪੜ੍ਹਦੇ ਹੋ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਪਲੱਸ ਟੂ ਕਲਾਸ ਕਿਹੜੀ ਜਗ੍ਹਾ ਤੋਂ ਆਉਂਦੇ ਹੋ ਤੁਸੀਂ ਚੁੱਗਾ ਕਲਾਂ ਪੜ੍ਹਦੇ ਕਿੰਨੇ ਕਿਲੋਮੀਟਰ ਪੈ ਜਾਂਦਾ ਰੋਜ਼ 12 ਕਿਲੋਮੀਟਰ ਦੀ ਦੂਰੀ ਤੇ ਤੇ ਪਹਿਲਾਂ ਕਿਵੇਂ ਆਉਂਦੇ ਸੀ ਸਕੂਲ ਪਹਿਲਾਂ ਸਰ ਅਸੀਂ ਟੈਂਪੂ 'ਤੇ ਆਉਂਦੇ ਸੀ ਸਾਨੂੰ ਟੈਂਪੂ ਡਿੱਕਣਾ ਪੈਂਦਾ ਸੀਗਾ ਅਸੀਂ ਸਕੂਲ ਵਿੱਚ ਲੇਟ ਪਹੁੰਚਦੇ ਸੀ ਜਿਸ ਕਰਕੇ ਸਾਨੂੰ ਟੀਚਰ ਸਾਡੇ ਬੋਲਦੇ ਸੀ ਹੁਣ ਪੰਜਾਬ ਸਰਕਾਰ ਵੱਲੋਂ ਬੱਸਾਂ ਚਲਾਈਆਂ ਗਈਆਂ ਹਾਂਜੀ ਇਹਨਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੁਸੀਂ ਸਰ ਸਾਨੂੰ ਬਹੁਤ ਵਧੀਆ ਫੀਲ ਹੁੰਦਾ ਸਰ ਹਾਂਜੀ ਸਰ ਸਾਡੇ ਪੈਸੇ ਦੀ ਬੱਚਤ ਹੁੰਦੀ ਆ ਸਾਨੂੰ 600 ਰੁਪਈਆ ਮਹੀਨੇ ਦਾ ਦੇਣਾ ਪੈਂਦਾ ਸੀ ਹੁਣ ਅਸੀਂ 240 ਰੁਪਈਆ ਮਹੀਨੇ ਦਾ ਦਿੰਦੇ ਹਾਂ ਤੇ ਹੁਣ ਸਕੂਲ ਟਾਈਮ ਤੇ ਸਰ ਪਹੁੰਚ ਗਏ ਹਾਂਜੀ ਸਰ ਅਸੀਂ ਟਾਈਮ ਸਰ ਸਕੂਲ ਪਹੁੰਚਦੇ ਹਾਂ ਸੇਫਟੀ ਵੱਲੋਂ ਤੁਹਾਨੂੰ ਕਿਵੇਂ ਲੱਗ ਰਿਹਾ ਹਾਂਜੀ ਸਰ ਅਸੀਂ ਬੱਸ ਵਿੱਚ ਬਹੁਤ ਵਧੀਆ ਸੇਵਾ ਸਰ ਵਧੀਆ ਲੱਗ ਰਿਹਾ ਹਾਂਜੀ ਕੀ ਨਾਮ ਹੈ ਤੁਹਾਡਾ ਜੀ ਨਵਨੀਤ ਕੌਰ ਕਿਹੜੇ ਸਕੂਲ ਪੜ੍ਹਦੇ ਹੋ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮੋਪਰ ਅਕੈਡਮੀ ਤੋਂ ਪੜ੍ਹਦੇ ਹੋ ਜੀ ਪਲੱਸ 2 ਕਲਾਸ ਚ ਕਿਹੜੀ ਜਗ੍ਹਾ ਤੋਂ ਆਉਂਦੇ ਹੋ ਡੇਲੀ ਅਸੀਂ ਚੁੱਗਾ ਕਲਾਂ ਤੋਂ ਆਉਂਦੇ ਆ ਕਿੰਨੇ ਕਿਲੋਮੀਟਰ ਪੈ ਜਾਂਦਾ ਜੀ 12 ਕਿਲੋਮੀਟਰ ਤੇ ਹੁਣ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਬੱਸਾਂ ਮੁਹੱਈਆ ਕਰਾਈਆਂ ਹਾਂਜੀ ਇਹੋ ਜਿਹਾ ਲੱਗਾ ਪੰਜਾਬ ਸਰਕਾਰ ਦਾ ਇਹ ਉਪਰਾਲਾ ਇਹ ਸਾਨੂੰ ਪੰਜਾਬ ਸਰਕਾਰ ਦਾ ਉਪਰਾਲਾ ਬਹੁਤ ਜ਼ਿਆਦਾ ਵਧੀਆ ਲੱਗਿਆ ਕਿਉਂਕਿ ਪਹਿਲਾਂ ਅਸੀਂ ਆਪਦੇ ਪਿੰਡ ਟੈਂਪੂ ਉਡੀਕਦੇ ਰਹਿੰਦੇ ਸੀ ਅਤੇ ਟੈਂਪੂ ਕਈ ਵਾਰ ਟਾਈਮ 'ਤੇ ਨਹੀਂ ਸੀ ਆਉਂਦੇ ਅਤੇ ਹੁਣ ਵੈਨ ਸਾਡੇ ਘਰਾਂ ਕੋਲ ਟਾਈਮ 'ਤੇ ਪਹੁੰਚ ਜਾਂਦੀ ਹੈ ਅਤੇ ਇਸ ਕਰਕੇ ਅਸੀਂ ਟਾਈਮ ਨਾਲ ਸਕੂਲ ਦੇ ਵਿੱਚ ਹਾਜ਼ਰ ਹੋ ਜਾਂਦੇ ਹਾਂ ਤੇ ਪਹਿਲਾਂ ਤੁਹਾਡਾ ਕਿੰਨਾ ਖਰਚਾ ਆਉਣ ਜਾਣ ਤੇ ਲੱਗ ਜਾਂਦਾ ਪਹਿਲਾਂ ਸਾਡਾ 600 ਲੱਗਦਾ ਸੀ ਮਹੀਨੇ ਦਾ ਤੇ ਹੁਣ ਸਰਕਾਰ ਵੱਲੋਂ ਸਾਨੂੰ 240 ਰੁਪਏ ਦੇਣੇ ਪੈਂਦੇ ਵੈਨ ਦੇ ਤੇ ਹੁਣ ਕਿਵੇਂ ਇਹਦੇ 'ਚ ਸੇਫ ਫੀਲ ਕਰਦੇ ਹਾਂ ਵਧੀਆ ਹਾਂਜੀ ਸੇਫ ਫੀਲ ਕਰਦੇ ਆ ਸਾਨੂੰ ਸੀਟ ਵੀ ਮਿਲ ਜਾਂਦੀ ਬੈਠਣ ਲਈ ਅਸੀਂ ਟਾਈਮ ਦੇ ਨਾਲ ਸਕੂਲ ਦੇ ਵਿੱਚ ਪਹੁੰਚ ਵੀ ਜਾਂਦੇ ਹਾਂ ਤੇ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਅਸੀਂ ਉਹਨਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਸਾਡੇ ਲਈ ਸਰਕਾਰ ਨੇ ਬੱਸਾਂ ਲਗਵਾਈਆਂ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਅਸੀਂ ਟਾਈਮ ਸਿਰ ਸਕੂਲ ਦੇ ਵਿੱਚ ਪਹੁੰਚ ਜਾਂਦੇ ਹਾਂ ਤੇ ਸਾਡਾ ਕਿਰਾਇਆ ਵੀ ਘੱਟ ਲੱਗਦਾ ਬੱਚਿਆਂ ਨੂੰ ਇੱਕ ਸੌਗਾਤ ਦਿੱਤੀ ਜਾ ਰਹੀ ਹੈਗੀ ਹੈ ਬੱਸ ਸਰਵਿਸ ਨੂੰ ਜੇ ਆਪਾਂ ਗੱਲ ਕਰੀਏ ਮੋਗਾ ਦੀ ਤੇ ਮੋਗਾ ਦੇ ਕਿੰਨੇ ਸਕੂਲਾਂ ਨੂੰ ਫੈਸਿਲਿਟੀ ਮਿਲਦੀ ਹੈਗੀ ਹੈ ਔਰ ਕਿੰਨੇ ਬੱਚੇ ਡੇਲੀ ਆਪਡਾਊਨ ਕਰਦੇ ਨੇ ਅੱਜ 14 ਨਵੰਬਰ ਬਾਲ ਦਿਵਸ ਤੇ SOE ਸਕੂਲ ਜਿਹੜਾ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਡੇਕੇ ਔਰ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਮੋਗਾ ਦੇ ਵਿਦਿਆਰਥੀਆਂ ਨੂੰ ਇੱਕ ਸਿੱਖਿਆ ਵਿਭਾਗ ਵੱਲੋਂ ਕਹਿ ਲਓ ਕਿ ਉਹਨਾਂ ਨੂੰ ਤੋਹਫਾ ਹੈ ਕਿ ਅੱਜ ਜਿਹੜੀ ਹੈ ਬੱਸ ਜਿਹੜੀ ਆ ਉਹਨੂੰ ਅਸੀਂ ਹਰੀ ਝੰਡੀ ਦੇਣ ਜਾ ਰਹੇ ਹਾਂ ਇਹ ਵੱਖ ਵੱਖ ਰੂਟ ਬਣਾਏ ਗਏ ਹਨ ਜਿਹੜੇ ਹਨ ਇਹਨਾਂ ਨੂੰ ਇਹ ਸਕੂਲਾਂ ਨੂੰ 5 ਬੱਸਾਂ ਜਿਹੜੀਆਂ ਹਨ ਮਿਲਣਗੀਆਂ ਔਰ ਅੱਜ ਅਸੀਂ ਪਹਿਲੀ ਬੱਸ ਜਿਹੜੀ ਆ ਉਹਦਾ ਜਿਹੜਾ ਸ਼ੁਰੂਆਤ ਕਰਨ ਜਾ ਰਹੇ ਹਾਂ ਮੈਮ ਜੇ ਆਪਾਂ ਗੱਲ ਕਰੀਏ ਚਾਰਜਿਸ ਦੀ ਜਿਸ ਤਰ੍ਹਾਂ ਪਹਿਲਾਂ ਬੱਚੇ ਆਮ ਪ੍ਰਾਈਵੇਟ ਬੱਸਾਂ ਵਿੱਚ ਆਉਂਦੇ ਸੀਗੇ ਔਰ ਚਾਰਜਿਸ ਨੂੰ ਲੈ ਕੇ ਕੀ ਸਟ੍ਰੈਟਜੀ ਰਹੇਗੀ ਹਾਂ ਚਾਰਜਿਸ ਜਿਹੜੀ ਹੈ 80% ਜਿਹੜਾ ਹੈ ਪੰਜਾਬ ਗਵਰਨਮੈਂਟ ਵੱਲੋਂ ਦਿੱਤਾ ਜਾਇਆ ਹੈਗਾ ਥੋੜ੍ਹੇ ਛੋਟੇ ਜਿਹੇ ਨੋਰਮਲ ਚਾਰਜਿਸ ਜਿਹੜੇ ਆ ਉਹ ਬੱਚੇ ਜਿਹੜੇ ਆ ਉਹਨਾਂ ਕੋਲ ਲਏ ਜਾਣਗੇ ਅਤੇ ਬੱਸ ਕੀ ਸੁਵਿਧਾ ਹੋਵੇਗੀ ਬੱਸ ਵਿੱਚ GPS ਹੋਏਗਾ ਔਰ ਜਿਹੜੀ ਹੈਗੀ ਅਟੈਂਡੈਂਟ ਵੀ ਜਿਹੜੀ ਆ ਉਹ ਲੇਡੀ ਹੋਏਗੀ ਤਾਂ ਕਿ ਲੜਕੀਆਂ ਦੀ ਪੂਰੀ ਜਿਹੜੀ ਆ ਸਿਕਿਉਰਿਟੀ ਕੀਤੀ ਜਾਵੇ ਸੁਰੱਖਿਆ ਉਹਨਾਂ ਨੂੰ ਦਿੱਤੀ ਜਾਵੇ ਜੀ ਪਾਣੀ ਦਾ ਪ੍ਰਬੰਧ ਵੀ ਹੋਏਗਾ ਬੱਚਿਆਂ ਲਈ ਹਾਂਜੀ ਉਹ ਕੈਟਾਗਰੀ ਰੱਖੀ ਹੈ ਵੀ ਕਿਹੜੀ ਕਲਾਸ ਤੋਂ ਕਿਹੜੀ ਕਲਾਸ ਤੱਕ ਦੇ ਬੱਚੇ ਦੇ ਜਾਣਗੇ ਵੈਸੇ ਤਾਂ ਇੱਥੇ ਜਿਹੜੀ 9ਵੀਂ ਤੋਂ 12ਵੀਂ ਤੱਕ ਜਿਹੜਾ SOE ਸਕੂਲ ਹੈ ਉਹ ਹੈ ਔਰ ਗਰਲਜ਼ ਹਨ ਲੇਕਿਨ ਜੇ ਕੋਈ ਹੋਰ ਵੀ ਬੱਚਾ ਇਹਦੇ ਵਿੱਚ ਆਪਣੇ ਰੂਟ ਵਿੱਚ ਦੇ ਅਨੁਸਾਰ ਜਾਣਾ ਚਾਹੇ ਤਾਂ ਉਹ ਜਾ ਸਕਦਾ ਜੀ ਬੋਇਜ਼ ਅਲਾਊ ਹੋਣਗੇ ਜੀ ਬੋਇਜ਼ ਹੋਣਗੇ ਕਿਉਂਕਿ SOE ਸਕੂਲ ਵਿੱਚ ਕੋ ਐਜੂਕੇਸ਼ਨ ਹੈ ਜੀ ਲੜਕੀਆਂ ਵਾਸਤੇ ਕੋ ਅਟੈਂਡੈਂਟ ਹੋਏਗੀ ਜੀ ਹਾਂਜੀ ਲੇਡੀ ਅਟੈਂਡੈਂਟ ਹੋਏਗੀ ਬੱਸ ਵਿੱਚ